Warm welcome to all my viewers on my YouTube channel. Just do it for a bright future. Today I am continues with the chapter name of the feature of the Indian Constitution Part 2nd. This video is related to the Civics part of the class 10th. In the first session we are discussing about their basics and very short question answers on the first part. The related which students has been come to the first time on my YouTube channel, so I will providing the link of the first part video, so that's why you will be watch this video and then you will be continuous from to the second part. Now we are start from this session. In this session we are discussing about the short question answer. Third short question is describe the each of the following fundamental rights. First was right to equality, right to freedom. Third one, right against to the exploitation, and fourth one to the right of the constitutional remedies. Answer is first was right to equality. The Indian society suffered from to the different types of inequality in countries, so the maker of the constitution gave the top priority to the right to equality. Right to equality ਦਾ ਮਤਲਬ ਕੀ ਆ ਵੀ ਸਾਰੇ ਬੰਦਿਆਂ ਨੂੰ ਸਮਾਨਤਾ ਦਾ ਅਧਿਕਾਰ ਦੇਣਾ। ਹਰੇਕ ਕੰਟਰੀ ਦੇ ਵਿੱਚ ਕੋਈ ਵੀ ਬੰਦਾ ਇਨਇਕੁਐਲਿਟੀ ਜਾਣੀ ਕਿ ਅਸਮਾਨਤਾ ਦੇ ਨਾਲ ਕੋਈ ਵੀ ਪ੍ਰਭਾਵਿਤ ਨਾ ਹੋਵੇ, ਤੇ ਸਾਰੇ ਬੰਦਿਆਂ ਨੂੰ ਕਨਸਟੀਟਿਊਸ਼ਨ ਦੇ ਵਿੱਚ ਬਣਾਉਣ ਵਾਲਿਆਂ ਨੇ ਇਹ ਪ੍ਰਾਇੋਰਟੀ ਦਿੱਤੀ ਆ ਵੀ ਸਾਰਿਆਂ ਨੂੰ ਕੀ ਆ ਏਕਤਾ ਦੇ ਸਮਾਨ ਦਾ ਅਧਿਕਾਰ ਮਿਲ ਸਕੇ। ਹੁਣ ਦੇਖੋ ਫੋਲੋਇੰਗ ਕਿਹੜੀਆਂ ਕੁਆਲਿਟੀਜ਼ ਨੇ, ਇਹਦੇ ਵਿੱਚ ਕੁਆਲਿਟੀਜ਼ ਦਿੱਤੀਆਂ ਗਈਆਂ ਨੇ ਬੀਨ ਗ੍ਰਾਂਟਡ ਟੂ ਦੀਆਂ ਇੰਡੀਅਨਸ। ਕਿਹੜੇ ਨੇ? ਫਸਟ ਹੈਗਾ ਇਕੁਐਲਿਟੀ ਬਿਫੋਰ ਲਾਅ, all the equal before the law, no discrimination can be made on the ground of religion, race, caste, color, sex. Equal opportunity will be given to the while giving employment। ਕਹਿੰਦੇ ਜੀ ਜਿਹੜੇ ਸਾਡੇ ਕਾਨੂੰਨ ਦੇ ਪਹਿਲਾਂ ਦੀ ਇਕੁਐਲਿਟੀ ਜਾਂ ਏਕਤਾ ਦਿਖਾਉਣੀ। ਕਹਿੰਦੇ ਸਾਰੇ ਬੰਦੇ ਕੀ ਨੇ ਕਾਨੂੰਨ ਦੇ ਸਾਹਮਣੇ ਇਕੁਅਲ ਨੇ। ਕਹਿੰਦੇ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾਊਗੀ ਉਹਨਾਂ ਦੇ ਧਰਮ ਦੇ ਆਧਾਰ 'ਤੇ, ਉਹਦੀ ਰੇਸ ਦੇ ਆਧਾਰ 'ਤੇ, ਉਹਦੇ ਕਲਰ ਦੇ ਆਧਾਰ 'ਤੇ ਜਾਂ ਉਹਦੀ ਜਾਤ ਦੇ ਆਧਾਰ 'ਤੇ। ਸਾਰਿਆਂ ਨੂੰ ਇਕੁਅਲ ਓਪਰਚੁਨਿਟੀਆਂ ਦਿੱਤੀਆਂ ਜਾਣਗੀਆਂ, ਇੱਕੋ ਤਰ੍ਹਾਂ ਦੇ ਮੌਕੇ ਦਿੱਤੇ ਜਾਣਗੇ ਰੁਜ਼ਗਾਰ ਦੇ ਵਿੱਚ ਵੀ। ਨੈਕਸਟ ਹੈ ਸਾਡਾ ਵੀ ਆ ਦਿਖਾਇਆ ਗਿਆ ਫਰੀਡਮ ਇਜ਼ ਮੋਸਟ ਇੰਪੋਰਟੈਂਟ ਥਿੰਗ ਇਨ ਦੀ ਕਨਸਟੀਟਿਊਸ਼ਨ ਆਫ ਇੰਡੀਅਨ। ਅਤੇ ਹੁਣ ਅਸੀਂ ਗੱਲ ਕਰਦੇ ਹਾਂ ਫਸਟ, no persons will be convicted to the any offence except to the violence of the law। ਕਿਸੇ ਵੀ ਬੰਦੇ ਨੂੰ ਬਖਸ਼ਿਆ ਨਹੀਂ ਜਾਊਗਾ ਜੇਕਰ ਉਹਨੇ ਲਾਅ ਦੇ ਅਗੇਂਸਟ ਕੋਈ ਵੀ ਕੰਮ ਕੀਤਾ। no person shall be prosecuted and punished for the same offence more than once। ਵੀ ਜੇਕਰ ਕੋਈ ਬੰਦਾ ਕੋਈ ਵੀ ਗਲਤ ਕੰਮ ਕਰਦਾ ਵਾ ਤਾਂ ਉਹਨੂੰ ਇੱਕ ਤੋਂ ਜ਼ਿਆਦਾ ਪਨਿਸ਼ਮੈਂਟ ਨਹੀਂ ਮਿਲਣਗੀਆਂ। ਨੈਕਸਟ ਹੈਗਾ ਵਾ ਆਰਟੀਕਲ 21 ਪ੍ਰੋਵਾਈਡ ਦੈਟ no man shall be derived of his life or personally liberty except according to the procedure established by the law। ਕਹਿੰਦੇ 21ਵਾਂ ਜਿਹੜਾ ਆਰਟੀਕਲ ਆ ਉਹ ਇਹ ਚੀਜ਼ ਸ਼ੋਅ ਕਰਦਾ ਵਾ ਵੀ ਸਾਡੀ ਕਿਸ ਤਰੀਕੇ ਨਾਲ ਲਾਈਫ ਜਿਹੜੀ ਆ ਅਤੇ ਪਰਸਨਲ ਲਿਬਰਟੀ ਜਿਹੜੀਆਂ ਨੇ ਉਹ ਕਿਵੇਂ ਇੱਕ ਦੂਸਰੇ ਨਾਲ ਜੁੜੀਆਂ ਹੋਈਆਂ ਨੇ ਅਤੇ ਲਾਅ ਨੂੰ ਸਟੈਬਲਿਸ਼ ਕਰਨ ਦੇ ਵਿੱਚ ਕਿਵੇਂ ਹੈਲਪ ਕਰਦੀਆਂ ਨੇ। ਨੈਕਸਟ ਹੈ ਸਾਡੇ ਕੋਲ ਚੈੱਕ ਔਨ ਦੀ ਡਿਸਕ੍ਰਿਮੀਨੇਸ਼ਨ ਨੂੰ ਕਿਵੇਂ ਚੈੱਕ ਕਰਨਾ ਜਾਂ ਉਹਨੂੰ ਦੇਖਣਾ ਵੀ ਕਿਵੇਂ ਇੱਕ ਦੂਸਰੇ ਦੇ ਨਾਲ ਡਿਸਕ੍ਰਿਮੀਨੇਸ਼ਨ ਨਾ ਕੀਤਾ ਜਾਵੇ। ਦੀ ਗੌਰਮੈਂਟ ਸ਼ੈਲ ਬੀ ਨਾਟ ਮੇਕ ਐਨੀ ਡਿਸਕ੍ਰਿਮੀਨੇਸ਼ਨ ਔਨ ਦੀ ਬੇਸਿਸ ਆਫ ਕਾਸਟ, ਕਲਰ, ਗ੍ਰੀਡ, place of birth or sex। all shall be allowed to the enter the public place built with the aid of the government। ਕਹਿੰਦੇ ਕਿਸੇ ਦੇ ਨਾਲ ਵੀ ਕੋਈ ਵੀ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾਊ ਜਾਂ ਕਿਸੇ ਨਾਲ ਵੀ ਕੋਈ ਭੇਦਭਾਵ ਨਹੀਂ ਕੀਤਾ ਜਾਊਗਾ ਉਹਦੇ ਬੇਸਿਸ ਦੇ ਉੱਤੇ, ਉਹਦੇ ਜਾਤ ਦੇ ਆਧਾਰ 'ਤੇ, ਉਹਦੇ ਕਲਰ ਦੇ ਆਧਾਰ 'ਤੇ, ਜਾਂ ਉਹਦੀ ਪਲੇਸ ਆਫ ਬਰਥ ਦੇ ਆਧਾਰ 'ਤੇ, ਜਾਂ ਉਹਦੇ ਸੈਕਸ ਦੇ ਅਕੋਰਡਿੰਗ ਵੀ ਉਹ ਬੋਏ ਆ ਜਾਂ ਗਰਲ ਆ। ਸਾਰੇ ਬੰਦਿਆਂ ਨੂੰ ਪਬਲਿਕ ਪਲੇਸ ਦੇ ਉੱਤੇ ਆਉਣ ਦਾ ਅਧਿਕਾਰ ਆ ਜਿਹੜਾ ਕਿ ਗੌਰਮੈਂਟ ਸਾਰਿਆਂ ਨੂੰ ਗਰਾਂਟ ਕਰਦੀ ਆ। ਨੈਕਸਟ ਹੈਗੀ ਆ ਇਕੁਅਲ ਓਪਰਚੁਨਿਟੀ, ਸਾਰਿਆਂ ਨੂੰ ਸਮਾਨ ਮੌਕੇ ਦੇਣੇ। ਇਕੁਅਲ ਓਪਰਚੁਨਿਟੀ ਸ਼ੈਲ ਬੀ ਗਰਾਂਟਡ ਟੂ ਦੀ ਆਲ ਵਾਈਲ ਦੇਅਰ ਇੰਪਲੋਇਮੈਂਟ ਔਰ ਐਨੀ ਜੋਬ ਇਨ ਦੀ ਸਟੇਟ। ਸਟੇਟ ਦੇ ਵਿੱਚ ਕੋਈ ਵੀ ਜੋਬ ਲੈਣੀ ਜਾਂ ਜੋਬ ਦੇ ਰਿਲੇਟਡ ਕੋਈ ਵੀ ਕੰਮ ਕਰਨਾ ਤਾਂ ਸਾਰਿਆਂ ਨੂੰ ਇਕੁਅਲ ਓਪਰਚੁਨਿਟੀ ਦਿੱਤੀ ਜਾਊ ਸਾਰੇ ਕੰਮ ਕਰਨ ਦੀ। ਤਾਂ ਇਹ ਸੀਗਾ ਉਹਦਾ। ਦੈਨ ਅੱਗੇ ਕਰਦੇ ਹਾਂ। ਅੱਗੇ ਹੈ ਪ੍ਰੋਹੈਪਟੇਸ਼ਨ ਆਫ ਦੀ ਅਨਟਚੇਬਿਲਿਟੀ, ਵੀ ਕਿਸੇ ਦੇ ਨਾਲ ਛੂਤ ਦਾ ਜਿਹੜਾ ਰੱਖਿਆ ਜਾਂਦਾ ਵਾ ਉਹ ਚੀਜ਼ ਨੂੰ ਰੋਕਥਾਮ ਕਰਨੀ। ਅਨਟਚੇਬਿਲਿਟੀ ਸ਼ੈਲ ਬੀ ਅ ਗ੍ਰੇਟ ਸੋਲਸ on the Indian society has been declared an offence। its practice is any form of punishable by the law। ਕਹਿੰਦੇ ਵੀ ਜੇਕਰ ਤੁਸੀਂ ਕਿਸੇ ਨਾਲ ਵੀ ਛੂਆਛੂਤ ਦੇ ਬਿਮਾਰੀ ਰੱਖਦੇ ਹੋ ਜਾਂ ਛੂਆਛੂਤ ਦਾ ਡਿਸਕ੍ਰਿਮੀਨੇਸ਼ਨ ਰੱਖਦੇ ਹੋ ਤਾਂ ਇਹ ਬਹੁਤ ਵੱਡਾ ਅਪਰਾਧ ਆ। ਤਾਂ ਇਸ ਕਰਕੇ ਵੀ ਇਹ ਪ੍ਰੈਕਟਿਸ ਕਰਨ ਵਾਲਿਆਂ ਨੂੰ ਕਾਨੂੰਨ ਦੇ ਦੁਆਰਾ ਸਜ਼ਾ ਦਿੱਤੀ ਜਾਵੇਗੀ। ਨੈਕਸਟ ਹੈਗਾ ਫਿਫਥ, ਅਬੋਲਿਸ਼ਨਸ ਆਫ ਦੀਆਂ ਟਾਈਟਲਸ, ਵੀ ਕਿਸੇ ਵੀ ਟਾਈਟਲ ਜਿਹੜਾ ਵੀ ਕਨਸਟੀਟਿਊਸ਼ਨ ਦੇ ਵਿੱਚ ਕੋਈ ਵੀ ਚੀਜ਼ ਦਿੱਤੀ ਗਈ ਆ ਉਹਦਾ ਕੋਈ ਵੀ ਉਹ ਨਿਰਾਦਰ ਨਹੀਂ ਕਰ ਸਕਦਾ।
ਨੈਕਸਟ ਹੈਗਾ ਦੀ ਕਨਸਟੀਟਿਊਸ਼ਨਲ ਪਰਹੈਪਸ ਦੀਆਂ ਸਟੇਟਸ ਫਰੋਮ ਟੂ ਦੀਆਂ ਕਨਵਿੰਸਿੰਗ ਟਾਈਟਲਸ, ਵੀ ਸਾਰਿਆਂ ਦਾ ਜਿਹੜਾ ਟਾਈਟਲ ਹੋਏਗਾ ਉਹ ਸੇਮ ਰੱਖਿਆ ਜਾਵੇਗਾ, ਬਟ ਦੀ ਟਾਈਟਲ ਆਫ ਮਿਲਟਰੀ ਐਂਡ ਅਕੈਡਮਿਕ ਡਿਸਟਿੰਕਟ ਕੈਨ ਬੀ ਅਵਾਰਡਡ, ਵੀ ਜੇਕਰ ਕੋਈ ਜਿਹੜਾ ਵਧੀਆ ਕੰਮ ਕਰਦਾ ਵਾ ਕਨਸਟੀਟਿਊਸ਼ਨ ਦੇ ਵਿੱਚ ਜਾਂ ਮਿਲਟਰੀ ਦੇ ਵਿੱਚ ਯਾਨੀ ਕਿ ਸੈਨਿਕ ਦੇ ਵਿੱਚ ਜਾਂ ਜਿਹੜੇ ਆਪਣੇ ਪੜ੍ਹਾਈਆਂ ਹੁੰਦੀਆਂ ਨੇ ਉਹਦੇ ਵਿੱਚ, ਤਾਂ ਉਹ ਬੰਦੇ ਨੂੰ ਰਿਵਾਰਡ ਵੀ ਦਿੱਤਾ ਜਾਊਗਾ। ਨੈਕਸਟ ਹੈਗਾ ਬੀ ਰਾਈਟ ਟੂ ਫਰੀਡਮ, ਵੀ ਜਿਹੜਾ ਸਾਨੂੰ ਆਜ਼ਾਦੀ ਦਾ ਅਧਿਕਾਰ ਆ। ਦਿਸ ਇਜ਼ ਦੀ essential of the human existence. It is essential for the development of any individual as the good citizen. A good citizen means to the good state. Article 19 to 22 of the constitution deal with the various kinds of to the individuals and collective freedoms granted to the citizen of India. Some of them are giving below, ਵੀ ਜਿਹੜਾ ਆਜ਼ਾਦੀ ਦਾ ਅਧਿਕਾਰ ਆ ਉਹ ਕੀ ਆ, ਹਿਊਮਨ ਦਾ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਆ। ਇਹ ਤੋਂ ਬਿਨਾਂ ਕਿਸੇ ਵੀ ਬੰਦੇ ਦੀ ਡਿਵੈਲਪਮੈਂਟ ਨਹੀਂ ਕੀਤੀ ਜਾ ਸਕਦੀ। ਐਜ਼ ਏ ਚੰਗੇ ਨਾਗਰਿਕ ਦੇ ਤਰੀਕੇ ਨਾਲ ਚੰਗੇ ਨਾਗਰਿਕ ਬਣਨ ਦੇ ਲਈ ਸਾਨੂੰ ਕੀ ਆ, ਆਜ਼ਾਦੀ ਦੇਣੀ ਪੈਂਦੀ ਆ। ਆਰਟੀਕਲ 19 ਤੋਂ ਲੈ ਕੇ 22 ਤੱਕ ਕਨਸਟੀਟਿਊਸ਼ਨ ਦੇ ਵਿੱਚ ਇਹ ਡੀਲ ਕਰਦੇ ਆ ਇੰਡੀਵਿਜੂਅਲ ਅਤੇ ਕਲੈਕਟਿਵ ਫਰੀਡਮ, ਜਿਹੜੀ ਕਿ ਸਮੂਹਿਕ ਅਤੇ ਇਕੱਲੇ ਬੰਦੇ ਦੀ ਆਜ਼ਾਦੀ ਨੂੰ ਦੇਖਿਆ ਜਾਂਦਾ ਵਾ, ਤਾਂ ਜੋ ਸਿਟੀਜ਼ਨ ਇੰਡੀਅਨ ਕੀ ਨੇ ਉਹ ਆਪਣੀ ਆਜ਼ਾਦੀ ਨੂੰ ਇੰਜੋਏ ਕਰ ਸਕਣ। ਉਹਦੇ ਬਾਰੇ ਹੇਠ ਲਿਖੀਆਂ ਤਰੀਕਿਆਂ ਦੱਸੀਆਂ ਗਈਆਂ ਨੇ। ਫਸਟ ਹੈਗਾ ਰਾਈਟ ਟੂ ਫਰੀਡਮ ਟੂ ਸਪੀਚ ਐਂਡ ਐਕਸਪ੍ਰੈਸ, ਕੋਈ ਵੀ ਚੀਜ਼ ਬੋਲਣੀ, ਭਾਸ਼ਣ ਦੇਣਾ ਜਾਂ ਐਕਸਪ੍ਰੈਸ ਕਰਨਾ ਉਹਦੀ ਆਜ਼ਾਦੀ ਆ। The constitution gives every citizens to right of the freedom of speech and expression, but this right cannot be used by the social order and against to the safety and integrity of the states. It should not to be used to deform others and in exciting ਦੀ ਪਬਲਿਕ ਟੂ ਕਮੈਂਟਸ offense। ਕਹਿੰਦੇ ਵੀ ਸਾਰੇ ਬੰਦਿਆਂ ਨੂੰ ਸੰਵਿਧਾਨ ਦੇ ਦੁਆਰਾ ਇਹ ਅਧਿਕਾਰ ਆ ਵੀ ਉਹ ਕੁਛ ਵੀ ਚੀਜ਼ ਬੋਲ ਸਕਦਾ ਜਾਂ ਐਕਸਪ੍ਰੈਸ ਕਰ ਸਕਦਾ, ਪਰ ਇਹ ਰਾਈਟ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਕੀ ਆ ਸੋਸ਼ਲ ਸਮਾਜਿਕ ਜਿਹੜੇ ਆਰਡਰ ਨੇ ਜਾਂ ਉਹਦੀ ਸੁਰੱਖਿਅਤਾ ਦੇ ਵਿੱਚ ਰੁਕਾਵਟ ਬਣੋ। ਕਹਿੰਦੇ ਇਹਦੇ ਲਈ ਤੁਹਾਨੂੰ ਕੀ ਆ, ਪਬਲਿਕ ਨੂੰ ਜੇਕਰ ਇਹ ਜਿਹੇ ਕੰਮ ਕਰਦੇ ਆ ਤਾਂ ਉਹਨਾਂ ਨੂੰ ਇਸ ਰਿਲੇਟਡ ਕੀ ਆ, ਤੁਹਾਨੂੰ ਸਜ਼ਾ ਵੀ ਮਿਲ ਸਕਦੀ ਆ। ਨੈਕਸਟ ਹੈਗਾ ਰਾਈਟ ਟੂ ਅਸੈਂਬਲ ਦੀ ਪੀਸਫੁਲ ਐਂਡ ਵਿਦਆਊਟ ਆਰਮੀਜ਼, ਵੀ ਕੋਈ ਵੀ ਆਪਣਾ ਕੰਮ ਕੀਤਾ ਜਾ ਸਕਦਾ ਸ਼ਾਂਤੀਪੂਰਨ ਤਰੀਕੇ ਨਾਲ, ਕਿਸੇ ਨਾਲ ਲੜਾਈ ਝਗੜੇ ਜਾਂ ਆਰਮੀ ਕਲੈਕਟ ਕੀਤੇ ਬਿਨਾਂ। ਦਿਸ right is to the essential for the individual to express their views and exchange their ideas, but such of the assembly should be peaceful and not to be endanger the social orders and establishment of the law। ਕਹਿੰਦੇ ਵੀ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦੀ ਅਸੈਂਬਲੀ ਜਾਂ ਕੋਈ ਵੀ ਸਭਾ ਕ੍ਰੀਏਟ ਕਰ ਸਕਦਾ ਵਾ, ਉਹਦੇ ਨਾਲ ਆਪਣੇ ਵਿਊਜ਼ ਜਾਂ ਆਈਡੀਆ ਦੇ ਸਕਦਾ ਵਾ, ਪਰ ਇਹਦਾ ਮਤਲਬ ਇਹ ਕੀ ਆ ਵੀ ਉਹਨੂੰ ਸ਼ਾਂਤੀਪੂਰਨ ਢੰਗ ਨਾਲ ਨਿਭਾਵੇ। ਜੇਕਰ ਕਿਸੇ ਵੀ ਸਮਾਜਿਕ ਜਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਦੇ ਉੱਤੇ ਵੀ ਕੋਈ ਹਮਲਾ ਜਾਂ ਕੋਈ ਅਸੁਰੱਖਿਅਤਾ ਘੋਸ਼ਿਤ ਹੋਈ ਤਾਂ ਇਹ ਲਾਅ ਐਂਡ ਆਰਡਰ ਦੇ ਵਿੱਚ ਤਾਂ ਉਹਦੇ ਅਗੇਂਸਟ ਕਾਰਵਾਈ ਵੀ ਕੀਤੀ ਜਾਏਗੀ। ਥਰਡ ਹੈ ਰਾਈਟ ਟੂ ਦੀ ਐਸੋਸੀਏਸ਼ਨ, ਸਾਰੇ ਜਣਿਆਂ ਨਾਲ ਮਿਲ ਕੇ ਰਹਿਣਾ। ਦੀ ਕਨਸਟੀਟਿਊਸ਼ਨ ਗਰੰਟੀ ਟੂ ਦੀ ਰਾਈਟ ਆਫ ਦੀ ਐਸੋਸੀਏਸ਼ਨ ਐਂਡ ਯੂਨੀਅਨ ਆਫ ਐਂਡ ਸਿਟੀਜ਼ਨ ਆਫ ਇੰਡੀਆ, ਬਟ ਰਿਸਟ੍ਰਿਕਟ can be imposed of the such association of the unions to pose to the danger to the law and order against to the public goods। ਕਹਿੰਦੇ ਜਿਹੜੇ ਕਨਸਟੀਟਿਊਸ਼ਨ ਆਫ ਇੰਡੀਆ ਵਾ ਉਹ ਇਸ ਤਰ੍ਹਾਂ ਦਾ ਅਧਿਕਾਰ ਦਿੰਦੀ ਆ ਵੀ ਜਿਹੜੇ ਸਾਡੇ ਯੂਨੀਅਨ ਤੇ ਹੋਰ ਬੰਦੇ ਨੇ ਉਹ ਸਾਰੇ ਇਕੱਠੇ ਰਹਿ ਸਕਦੇ ਆ, ਤੇ ਇਹਨਾਂ ਉੱਤੇ ਕੋਈ ਰਿਸਟ੍ਰਿਕਸ਼ਨ ਨਹੀਂ ਇੰਪੋਜ਼ ਕੀਤੀ ਜਾਊਗੀ। ਯੂਨੀਅਨ ਜੇਕਰ ਉਹਨਾਂ ਨੂੰ ਪਰ ਕੀ ਆ ਉਹਨਾਂ ਨੂੰ ਫਿਰ ਵੀ ਆਪਣੇ ਦਾਇਰੇ ਦੇ ਵਿੱਚ ਰਹਿਣਾ ਪਊਗਾ, ਤਾਂ ਜੋ ਕੀ ਆ ਵੀ ਕਿਸੇ ਵੀ ਤਰ੍ਹਾਂ ਦੇ ਲਾਅ ਐਂਡ ਆਰਡਰ ਨੂੰ ਕੋਈ ਇਫੈਕਟ ਨਾ ਹੋਵੇ ਤੇ ਪਬਲਿਕ ਨੂੰ ਵੀ ਕੋਈ ਇਫੈਕਟ ਨਾ ਹੋਵੇ, ਤੇ ਇਸ ਤਰੀਕੇ ਦਾ ਉਹਨੇ ਸਾਰਾ ਕੰਮ ਕਰਨਾ ਵਾ। ਨੈਕਸਟ ਹੈਗਾ ਵਾ ਰਾਈਟ ਟੂ ਫਰੀਡਮ ਆਫ ਮੂਵਮੈਂਟ, ਕੋਈ ਵੀ ਮੋਰਚਾ ਕੱਢ ਸਕਦੇ ਨੇ। every citizen of India has been granted the freedom to move throughout to the Indian territory. The states however can be imposed to the restriction this freedom of the public interest। ਕਹਿੰਦੇ ਕੋਈ ਵੀ ਸਿਟੀਜ਼ਨ ਨੂੰ ਇਹ ਆਜ਼ਾਦੀ ਆ ਵੀ ਉਹ ਕਿਤੇ ਵੀ ਮੂਵਮੈਂਟ ਕਰ ਸਕਦਾ ਵਾ ਇੰਡੀਅਨ ਟੈਰੀਟਰੀ ਦੇ ਵਿੱਚ, ਪਰ ਇਹਦਾ ਮਤਲਬ ਇਹ ਨਹੀਂ ਵੀ ਜੇਕਰ ਕੋਈ ਸਟੇਟ ਇਹਦੇ ਉੱਤੇ ਰਿਸਟ੍ਰਿਕਸ਼ਨ ਲਗਾ ਸਕਦੀ ਆ, ਜੇਕਰ ਉਹਨੂੰ ਲੱਗੇ ਵੀ ਇਹ ਕੀ ਆ ਪਬਲਿਕ ਇੰਟਰਸਟ ਦੇ ਵਿਰੁੱਧ ਆ, ਤਾਂ ਕਰਕੇ ਉਹਦੇ ਉੱਤੇ ਰਿਸਟ੍ਰਿਕਸ਼ਨ ਵੀ ਲੱਗ ਸਕਦੀਆਂ ਨੇ। ਨੈਕਸਟ ਹੈਗਾ ਰਾਈਟ ਟੂ ਰੀਸਾਈਡਸ ਐਂਡ ਸੈਟਲ, ਕਿਤੇ ਵੀ ਜਾ ਕੇ ਰਹਿ ਸਕਦੇ ਨੇ। ਐਵਰੀ ਸਿਟੀਜ਼ਨ ਹੈਵ ਏ ਰਾਈਟ ਟੂ ਰੀਸਾਈਡਸ ਐਂਡ ਸੈਟਲ ਇਨ ਐਨੀ ਪਾਰਟ ਆਫ ਇੰਡੀਆ, ਉਹ ਇੰਡੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਾ ਕੇ ਕੋਈ ਵੀ ਬੰਦਾ ਕਿਤੇ ਵੀ ਰਹਿ ਸਕਦਾ ਵਾ। ਨੈਕਸਟ ਹੈਗਾ ਰਾਈਟ ਟੂ ਪ੍ਰੈਕਟਿਸ ਐਨੀ ਪ੍ਰੋਫੈਸ਼ਨ, ਕੋਈ ਵੀ ਤੁਸੀਂ ਪੇਸ਼ਾ ਦੇ ਉੱਤੇ ਕੰਮ ਕਰ ਸਕਦੇ ਹੋ। ਐਵਰੀ ਸਿਟੀਜ਼ਨ ਹੈਵ ਏ ਰਾਈਟ ਟੂ ਪ੍ਰੈਕਟਿਸ ਐਨੀ ਪ੍ਰੋਫੈਸ਼ਨ ਔਰ ਟੂ ਕੈਰੀ ਐਨੀ ਓਕੂਪੇਸ਼ਨ ਟ੍ਰੇਡ ਐਂਡ ਬਿਜ਼ਨਸ, ਕੋਈ ਵੀ ਬੰਦਾ ਜਿਹੜਾ ਵਾ ਕੋਈ ਵੀ ਪ੍ਰੈਕਟਿਸ ਕਰ ਸਕਦਾ ਵਾ, ਕੋਈ ਪ੍ਰੋਫੈਸ਼ਨ ਚੂਜ਼ ਕਰ ਸਕਦਾ ਵਾ, ਕੋਈ ਵੀ ਓਕੂਪੇਸ਼ਨ ਲੈ ਸਕਦਾ, ਕਿਸੇ ਵੀ ਵਪਾਰ ਟ੍ਰੇਡ ਕਿਸੇ ਵੀ ਚੀਜ਼ ਦੇ ਵਿੱਚ ਜੁੜ ਸਕਦਾ ਵਾ। ਨੈਕਸਟ ਹੈ ਸਾਡੇ ਕੋਲ ਰਾਈਟ ਅਗੇਂਸਟ ਐਕਸਪਲੋਇਟੇਸ਼ਨ, ਸ਼ੋਸ਼ਣ ਦੇ ਵਿਰੁੱਧ ਮੁੱਦੇ ਚੱਕਣੇ।
In the ancient Indian society, many poor persons, women, children suffered with many types of exploitation. The Constitution of India put ban on such of exploitation. ਵੀ ਜਿਹੜਾ ਇੰਡੀਆ ਦੇ ਵਿੱਚ ਪੁਰਾਣੇ ਸਮਿਆਂ ਤੋਂ ਜਿਹੜੀਆਂ ਔਰਤਾਂ ਸੀਗੀਆਂ ਜਾਂ ਪੂਅਰ ਲੋਕ ਸੀਗੇ ਜਾਂ ਚਿਲਡਰਨ ਸੀਗੇ, ਉਹ ਕਈ ਤਰ੍ਹਾਂ ਦੇ ਸ਼ੋਸ਼ਣ ਦਾ ਸ਼ਿਕਾਰ ਹੋਏ ਨੇ। ਅਤੇ ਇੰਡੀਅਨ ਕੌਨਸਟੀਟਿਊਸ਼ਨ ਦੇ ਵਿੱਚ ਇਹ ਰੱਖਿਆ ਗਿਆ, ਬੈਨ ਲਾਇਆ ਗਿਆ ਵੀ ਕੋਈ ਵੀ ਬੰਦਾ ਕਿਸੇ ਦਾ ਸ਼ੋਸ਼ਣ ਨਹੀਂ ਕਰ ਸਕਦਾ। ਇਹ ਦਿਖਾਇਆ ਗਿਆ ਰਾਈਟ ਟੂ ਵੋਟ, ਹੁਣ ਸਾਰਿਆਂ ਨੂੰ ਇੱਕ ਦਾ ਅਧਿਕਾਰ ਆ ਵੀ ਕੋਈ ਵੀ ਜਾ ਕੇ ਵੋਟ ਪਾ ਸਕਦਾ ਵਾ। ਪਹਿਲਾਂ ਇੱਦਾਂ ਨਹੀਂ ਹੁੰਦਾ ਸੀ, ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ, ਕਿਸੇ ਨੂੰ ਇਹੋ ਜਿਹਾ ਅਧਿਕਾਰ ਨਹੀਂ ਸੀ ਵੀ ਉਹ ਵੋਟ ਪਾ ਕੇ ਆ ਸਕਦਾ ਆਪਣੀ ਮਰਜ਼ੀ ਦੇ ਨਾਲ। ਨੈਕਸਟ ਹੈ ਸਾਡੇ ਕੋਲ ਆਵਰ ਕੌਨਸਟੀਟਿਊਸ਼ਨ ਸੀਕਸ ਟੂ ਦੀ ਬੈਨ ਆਫ ਟ੍ਰੈਫਿਕ ਹਿਊਮਨ ਬੀਇੰਗਸ। ਵੀ ਇਹਦੇ ਵਿੱਚ ਸਾਡੇ ਕੌਨਸਟੀਟਿਊਸ਼ਨ ਨੇ ਹੋਰ ਵੀ ਬੈਨ ਲਾਇਆ ਵੀ ਕਿਸੇ ਵੀ ਹਿਊਮਨ ਬੰਦੇ ਦਾ ਐਕਸਪਲੋਇਟੇਸ਼ਨ ਨਹੀਂ ਕਰਨਾ ਜਾਂ ਉਹਨੂੰ ਕੋਈ ਵੀ ਗਲਤ ਤਰੀਕੇ ਨਾਲ ਉਹਨੂੰ ਨਹੀਂ ਰੋਕਣਾ। ਦੀਆਂ ਵਰਕਰਸ ਮਸਟ ਬੀ ਪੇਡ ਐਡੁਕੇਟ ਵੇਜਿਸ ਟੂ ਦੇਅਰ ਲੇਬਰਸ। ਦੀ ਕੌਨਸਟੀਟਿਊਸ਼ਨ ਦੇਅਰ ਫॉर ਟੂ ਦੀ ਡਿਕਲੇਅਰ ਔਫੈਂਸ ਔਰ ਲੇਬਰ ਐਜ਼ ਏ ਕ੍ਰਾਈਮ ਪਨਿਸ਼ੇਬਲ ਲਾਅ। ਕਹਿੰਦੇ ਵੀ ਜਿਹੜਾ ਵਰਕਰਸ ਨੇ ਉਹਨਾਂ ਨੂੰ ਕੀ ਆ, ਉਹਨਾਂ ਦੇ ਅਕੋਰਡਿੰਗ, ਉਹਨਾਂ ਦੀ ਲੇਬਰ ਦੇ ਅਕੋਰਡਿੰਗ ਉਹਨਾਂ ਨੂੰ ਪੂਰੇ ਪੈਸੇ ਦੇਣੇ ਆ। ਇਹ ਕੌਨਸਟੀਟਿਊਸ਼ਨ ਦੀ ਜ਼ਿੰਮੇਵਾਰੀ ਆ। ਅਤੇ ਇਹ ਉਹਨਾਂ ਨੇ ਲੇਬਰ, ਜੇਕਰ ਇਹ ਉਹਨਾਂ ਨੂੰ ਪੂਰੀ ਤਨਖਾਹ ਨਹੀਂ ਮਿਲਦੀ ਉਹਨਾਂ ਦੀ ਲੇਬਰ ਦੀ, ਤਾਂ ਉਹਨਾਂ ਨੂੰ ਕੀ ਆ, ਇਹ ਲਾਅ ਦੇ ਅਗੇਂਸਟ ਪਨਿਸ਼ੇਬਲ ਨੇ ਜਿਹੜੇ ਵੀ ਬੰਦੇ ਇਸ ਤਰ੍ਹਾਂ ਦਾ ਕੰਮ ਕਰਦੇ ਆ। Second ਹੈ the children under 14 years cannot to be employed in any danger job like to the factory in mines. Provision of the such intents to prevent the greedy employee to exploit the child। ਕਹਿੰਦੇ ਵੀ ਜੇਕਰ ਕੋਈ ਬੱਚਾ 14 ਸਾਲ ਤੋਂ ਘੱਟ ਆ ਤਾਂ ਉਹਨੂੰ ਕਿਸੇ ਵੀ ਡੇਂਜਰ ਕੰਮ ਦੇ ਵਿੱਚ ਨਹੀਂ ਲਗਾਇਆ ਜਾ ਸਕਦਾ, ਫੈਕਟਰੀ ਜਾਂ ਮਾਈਨ ਦੇ ਵਿੱਚ। ਜੇਕਰ ਇੱਦਾਂ ਵੀ ਕੋਈ ਲਾਲਚੀ ਇੰਪਲਾਇਰ ਕੋਈ ਕਰਦਾ ਵਾ ਬੱਚਿਆਂ ਦਾ ਐਕਸਪਲੋਇਟੇਸ਼ਨ, ਤਾਂ ਉਹਦੇ ਅਗੇਂਸਟ ਵੀ ਕਾਰਵਾਈ ਕੀਤੀ ਜਾਂਦੀ ਹੈ। ਨੈਕਸਟ ਹੈ ਰਾਈਟ ਟੂ ਦੀ ਕੌਨਸਟੀਟਿਊਸ਼ਨ ਰੈਮਡੀਜ਼। ਵੀ ਜੇਕਰ ਤੁਹਾਨੂੰ ਕੌਨਸਟੀਟਿਊਸ਼ਨ ਦੇ ਕਿਸੇ ਵੀ ਲਾਅ ਜਾਂ ਕਾਨੂੰਨ ਦੇ ਵਿੱਚ ਕੋਈ ਪ੍ਰੋਬਲਮ ਆ ਤਾਂ ਉਹਨੂੰ ਕਿਸ ਤਰੀਕੇ ਨਾਲ ਸੌਟ ਆਊਟ ਕੀਤਾ ਜਾ ਸਕਦਾ, ਉਹਦੇ ਅਗੇਂਸਟ ਵੀ ਤੁਸੀਂ ਫਾਈਟ ਕਰ ਸਕਦੇ ਹੋ। ਦੀ ਫਾਈਟ ਟੂ ਦੀ ਕੌਨਸਟੀਟਿਊਸ਼ਨ ਰੈਮਡੀਜ਼ ਇਜ਼ ਅ ਮੋਸਟ ਇੰਪੋਰਟੈਂਟ ਫੰਡਾਮੈਂਟਲ ਰਾਈਟਸ। ਦਿਸ ਰਾਈਟ ਪ੍ਰੋਟੈਕਟਸ another rights to their citizens. If the fundamental rights of any citizens is in charge upon the can shake the justice from to the high court and supreme court। ਵੀ ਕੋਈ ਵੀ ਬੰਦਾ ਜਿਹੜਾ ਕੌਨਸਟੀਟਿਊਸ਼ਨ ਦੇ ਰਿਲੇਟਡ ਜਿਹੜਾ ਕੋਈ ਵੀ ਉਹਨੂੰ ਪ੍ਰੋਬਲਮ ਆਉਂਦੀ ਆ ਤਾਂ ਇਹ ਸਭ ਤੋਂ ਵਧੀਆ ਜਾਂ ਫੰਡਾਮੈਂਟਲ ਰਾਈਟ ਦਿੱਤਾ ਗਿਆ ਬੰਦਿਆਂ ਨੂੰ ਵੀ ਉਹ ਉਹਦੇ ਕੀ ਆ ਪ੍ਰੋਟੈਸਟ ਕਰ ਸਕਦਾ ਵਾ ਇੱਕ ਬੰਦੇ ਦਾ, ਜੇਕਰ ਉਹਨੂੰ ਲੱਗੇ ਵੀ ਇਹ ਕੀ ਆ ਉਹਦੀ ਆਜ਼ਾਦੀ ਦੇ ਵਿੱਚ ਜਾਂ ਕਿਸੇ ਚੀਜ਼ ਦੇ ਵਿੱਚ ਆ ਰਿਹਾ ਵਾ। ਜੇਕਰ ਉਹ ਬੰਦੇ ਨੂੰ ਇੱਦਾਂ ਲੱਗੇ ਤਾਂ ਉਹ ਆਪਣੇ ਜਸਟਿਸ ਦੇ ਲਈ, ਜਾਣੀ ਕਿ ਆਪਣੇ ਨਿਆਂ ਦੇ ਲਈ ਹਾਈ ਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ ਵਿੱਚ ਜਾ ਸਕਦਾ। ਦੀ ਕੋਰਟ ਕੈਨ ਨਿਗਲੀਫਾਈ ਦੀ ਸੱਚ ਆਫ ਐਕਟ ਇਟਸ violates the constitution. The high court and the supreme court can be safeguard the rights of the citizen of the issue bits। ਵੀ ਕੋਰਟ ਕੀ ਆ ਵੀ ਇਹਦੇ ਅਗੇਂਸਟ ਕੋਈ ਵੀ ਜੇਕਰ ਉਹਨੂੰ ਲੱਗੇ ਵੀ ਕੀ ਆ ਵੀ ਕੌਨਸਟੀਟਿਊਸ਼ਨ ਦੇ ਵਿੱਚ ਕੋਈ ਵੀ ਵਾਇਲੈਂਸ ਹੋ ਰਹੀ ਆ ਤਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਉਹਦੇ ਸੇਫਗਾਰਡ ਦੇ ਲਈ ਸਿਟੀਜ਼ਨ ਤੋਂ ਇਹ ਰਾਈਟ ਲੈ ਵੀ ਸਕਦਾ ਅਤੇ ਉਹਨਾਂ ਨੂੰ ਇਹ ਰਾਈਟ ਦੇ ਵੀ ਸਕਦਾ। ਨੈਕਸਟ ਹੈ ਸਾਡੇ ਕੋਲ the right of the constitutional remedies can however to the suspended by the central government in the case of national emergency। ਜੇਕਰ ਨੈਸ਼ਨਲ ਦੇ ਵਿੱਚ ਰਾਸ਼ਟਰੀ ਕੋਈ ਐਮਰਜੈਂਸੀ ਆ ਜਾਂਦੀ ਆ ਤਾਂ ਇਹ ਅਧਿਕਾਰ ਉਹਨਾਂ ਤੋਂ ਖੋਇਆ ਵੀ ਜਾ ਸਕਦਾ ਸੈਂਟਰ ਗੌਰਮੈਂਟ ਦੇ ਦੁਆਰਾ। ਨੈਕਸਟ ਹੈਗਾ ਫੋਰਥ ਕੁਐਸਚਨ, ਇਲੈਬੋਰੇਟਸ ਦੀ ਈਚ ਆਫ ਦੀ ਫੋਲੋਇੰਗ ਕੈਟਾਗਰੀਜ਼ ਆਫ ਡਾਇਰੈਕਟਿਵ ਪ੍ਰਿੰਸੀਪਲ। ਪਹਿਲਾ ਹੈਗਾ ਸੋਸ਼ਲਿਸਟਿਕ ਪ੍ਰਿੰਸੀਪਲਸ, ਗਾਂਧੀਨ ਪ੍ਰਿੰਸੀਪਲਸ, ਲਿਬਰਲ ਜਰਨਲ ਪ੍ਰਿੰਸੀਪਲਸ। ਆਨਸਰ ਹੈ ਫਸਟ ਹੈਗਾ ਸੋਸ਼ਲਿਸਟਿਕ। ਸਮਾਜਿਕ ਸਿਧਾਂਤ ਕਿਹੜੇ ਨੇ? ਪਹਿਲਾ ਹੈ ਦੀ ਸਟੇਟਸ ਏਮਸ ਟੂ ਦੀ ਪਬਲਿਕ ਵੈਲਫੇਅਰ, ਲੋਕਾਂ ਦੀ ਭਲਾਈ ਦੇ ਬਾਰੇ ਸੋਚਣਾ। ਐਡਿਕੁਏਟ ਮੀਨਸ ਆਫ ਟੂ ਦੀ ਲਿਵਿੰਗਹੁੱਡਸ ਟੂ ਦੀ ਆਲ ਸਿਟੀਜ਼ਨ, ਸਾਰੇ ਬੰਦਿਆਂ ਨੂੰ ਜਿਉਂਦੇ ਰਹਿਣ ਦੇ ਲਈ ਜਾਂ ਉਹਨਾਂ ਦੇ ਗੁਜ਼ਾਰੇ ਦੇ ਲਈ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਨੀਆਂ। ਪ੍ਰੋਪਰ ਡਿਸਟਰੀਬਿਊਸ਼ਨ ਆਫ ਦੀ ਵੈਲਥ ਸੋ ਐਜ਼ ਦੀ ਸਰਵੇ ਟੂ ਦੀ ਕਾਮਨ ਗੁੱਡਸ, ਵੀ ਸਾਰੇ ਬੰਦਿਆਂ ਨੂੰ ਜਿਹੜਾ ਪੈਸਾ ਵਾ ਉਸ ਅਕੋਰਡਿੰਗ ਦੇਣਾ ਤਾਂ ਜੋ ਕੀ ਆ ਉਹ ਸਾਰੇ ਬੰਦੇ ਆਪਣੇ ਕਾਮਨ ਗੋਲ ਜਾਂ ਕਾਮਨ ਚੀਜ਼ਾਂ ਨੂੰ ਅਚੀਵ ਕਰ ਸਕਣ। ਟੂ ਸਟੈਬਲਿਸ਼ ਦੀ ਸੱਚ ਇਕਨੋਮਿਕ ਸੈਟਅਪ ਦੇਅਰ ਇਜ਼ ਨੋ ਕੰਸਨਟ੍ਰੇਸ਼ਨ ਆਫ ਦੀ ਵੈਲਥ ਐਂਡ ਰਿਸੋਰਸ ਆਫ ਦੀ ਫਿਊ ਹੈਂਡਸ, ਵੀ ਕੁਛ ਅਜਿਹਾ ਇਕਨੋਮਿਕ ਸਟਰਕਚਰ ਫਿਲਡ ਕਰਨਾ ਵੀ ਤਾਂ ਜੋ ਜਿਹੜਾ ਪੈਸਾ ਵਾ ਉਹ ਕਿਸੇ ਥੋੜ੍ਹੇ ਜਿਹੇ ਬੰਦਿਆਂ ਦੇ ਹੱਥ 'ਚ ਨਾ ਰਹੇ ਅਤੇ ਸਾਰੇ ਬੰਦਿਆਂ ਨੂੰ ਉਹਦੇ ਪੈਸੇ ਜਿਹੜੇ ਨੇ ਬੜੇ ਵਧੀਆ ਢੰਗ ਦੇ ਨਾਲ ਸਾਰਿਆਂ ਤੱਕ ਪਹੁੰਚ ਸਕਣ। ਆ ਦਿਖਾਇਆ ਗਿਆ ਵੋਟ ਦਾ ਰਾਈਟ ਜਿਹੜਾ ਅੱਗੇ ਹੁੰਦਾ ਸੀ ਵੀ ਲੋਕ ਸਿਰਫ ਧੱਕੇ ਨਾਲ, ਹਾਲੇ ਵੀ ਇਹ ਕੰਮ ਚੱਲ ਰਿਹਾ ਵਾ ਵੀ ਜਿਹੜਾ ਧੱਕੇ ਨਾਲ ਉਹ ਵੋਟ ਕਰਵਾ ਲੈਂਦੇ ਆ, ਤਾਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਗੌਰਮੈਂਟ ਇਹਦੇ ਲਈ ਵੀ ਕੰਮ ਕਰ ਰਹੀ ਆ ਤਾਂ ਜੋ ਕੀ ਆ ਇਸ ਚੀਜ਼ ਨੂੰ ਰੋਕਿਆ ਜਾ ਸਕੇ। ਨੈਕਸਟ ਹੈਗਾ ਟੂ ਗਿਵ ਦੀ ਫਾਈਨੈਂਸ਼ੀਅਲ ਏਡਸ ਟੂ ਦੀ ਓਲਡ ਅਨਇੰਪਲੋਇਡ ਐਂਡ ਡਿਸੇਬਲ, ਵੀ ਲੋਕਾਂ ਨੂੰ ਉਹਨਾਂ ਨੂੰ ਪੈਸੇ ਦੇਣਾ ਜਿਹੜੇ ਕਿ ਕਾਫੀ ਗਰੀਬ ਨੇ ਜਾਂ ਅਨਇੰਪਲੋਇਡ ਨੇ ਜਾਂ ਉਹਨਾਂ ਦੇ ਅਪਾਹਿਜ ਨੇ, ਉਹਨਾਂ ਨੂੰ ਪੈਸੇ ਦੇ ਨਾਲ ਸੇਵਾ ਕਰਨੀ ਜਾਂ ਉਹਨਾਂ ਨੂੰ ਦੇਣਾ।
ਇਕੁਅਲ ਪੇ ਟੂ ਦੀ ਇਕੁਅਲ ਵਰਕ ਆਫ ਦੀ ਆਲ ਮੈਨ ਐਂਡ ਵੂਮਨ, ਚਾਹੇ ਉਹ ਬੰਦਾ ਹੋਵੇ ਚਾਹੇ ਔਰਤ ਹੋਵੇ, ਜੇਕਰ ਉਹ ਇਕੁਅਲ ਕੰਮ ਕਰਦੇ ਆ ਤਾਂ ਉਹਨਾਂ ਨੂੰ ਇਕੁਅਲ ਪੈਸੇ ਦੇਣੇ। ਟੂ ਪ੍ਰੋਵਾਈਡ ਦੀ ਫੀਸ ਐਂਡ ਕੰਪਲਸਰੀ ਐਜੂਕੇਸ਼ਨ ਟੂ ਦੀ ਆਲ ਦੀ ਚਿਲਡਰਨਸ ਬਿਲੋ ਦੀ ਏਜ ਆਫ 14, ਜਿਹੜਾ 14 ਸਾਲ ਤੋਂ ਘੱਟ ਆ ਉਹ ਬੰਦੇ ਨੂੰ ਫ੍ਰੀ ਤੇ ਕੰਪਲਸਰੀ ਐਜੂਕੇਸ਼ਨ ਦੇਣੀ, ਤਾਂ ਜੋ ਕੀ ਆ ਉਹ ਪੜ੍ਹ ਲਿਖ ਕੇ ਇੱਕ ਆਪਣਾ ਚੰਗਾ ਭਵਿੱਖ ਬਣਾ ਸਕਣ। ਦੀਆਂ ਸਟੇਟਸ ਮੇਕ ਟੂ ਦੀ ਐਫਰਟਸ ਟੂ ਡਿਕਰੀਜ਼ ਦੀ ਇਕਨੋਮਿਕ ਇਨਇਕੁਐਲਿਟੀ, ਸਟੇਟ ਨੂੰ ਕੁਝ ਅਜਿਹੇ ਕੰਮ ਕਰਨੇ ਚਾਹੀਦਾ, ਰਾਜ ਨੂੰ ਅਜਿਹੇ ਕੰਮ ਕਰਨੇ ਚਾਹੀਦਾ ਤਾਂ ਜੋ ਕੀ ਆ ਵੀ ਜਿਹੜੀ ਆਰਥਿਕ ਅਸਥਿਰਤਾ ਬਣੀ ਹੋਈ ਆ ਉਹਨੂੰ ਖਤਮ ਕੀਤਾ ਜਾ ਸਕੇ। ਟੂ ਪ੍ਰੋਵਾਈਡ ਦੀ ਐਡੂਕੇਟ ਵੇਜਿਸ, ਗੁੱਡ ਸਟੈਂਡਰਡ ਆਫ ਲਿਵਿੰਗ ਐਂਡ ਲੇਅਰਸ ਆਫ ਟੂ ਦੀ ਆਲ ਵਰਕਰਸ, ਵੀ ਸਾਰੇ ਬੰਦਿਆਂ ਨੂੰ ਸਹੀ ਢੰਗ ਦੇ ਨਾਲ ਪੈਸੇ ਦੇਣੇ, ਉਹਨਾਂ ਦੀ ਲਿਵਿੰਗਹੁੱਡ ਨੂੰ ਉੱਚੇ ਚੱਕਣਾ ਤੇ ਵਿਹਲੇ ਸਮੇਂ ਨੂੰ ਸਹੀ ਢੰਗ ਦੇ ਨਾਲ ਯੂਟੀਲਾਈਜ਼ ਕਰਨਾ। ਨੈਕਸਟ ਹੈ ਗਾਂਧੀ ਪ੍ਰਿੰਸੀਪਲ, ਜਿਹੜੇ ਗਾਂਧੀ ਜੀ ਨੇ ਪ੍ਰਿੰਸੀਪਲ ਦਿੱਤੇ ਉਹ ਕਿਹੜੇ ਨੇ। ਫਸਟ ਹੈਗਾ ਟੂ ਆਰਗੇਨਾਈਜ਼ ਦੀ ਵਿਲੇਜ ਪੰਚਾਇਤ, ਵਿਜੇ ਪੰਚਾਇਤ ਨੂੰ ਬਣਾਇਆ ਜਾਵੇ ਤੇ ਲੋਕਾਂ ਦੀ ਸੁਣਵਾਈ ਉੱਥੇ ਹੀ ਕੀਤੀਆਂ ਜਾਣ। ਟੂ ਪ੍ਰਮੋਟ ਦੀ ਕਾਟੇਜ ਇੰਡਸਟਰੀ ਆਫ ਦੀ ਇੰਡੀਵਿਜੂਅਲ ਐਂਡ ਕੋਆਪਰੇਟਿਵ ਬੇਸਿਸ ਇਨ ਦੀ ਰੂਰਲ ਏਰੀਆ, ਜਿਹੜੀਆਂ ਕਾਟੇਜ ਇੰਡਸਟਰੀਆਂ ਨੇ ਉਹਨਾਂ ਨੂੰ ਸਟੈਬਲਿਸ਼ ਕੀਤਾ ਜਾਵੇ ਇਕੱਲੇ ਦੁਆਰਾ ਜਾਂ ਸਾਰੇ ਲੋਕਾਂ ਦੁਆਰਾ ਮਿਲ ਕੇ ਰੂਰਲ ਏਰੀਆ ਵਿੱਚ, ਤਾਂ ਜੋ ਰੂਰਲ ਏਰੀਆ ਦੀ ਵੀ ਡਿਵੈਲਪਮੈਂਟ ਹੋ ਸਕੇ। ਟੂ ਪ੍ਰਮੋਟ ਵਿਦ ਦੀ special care of the education and economic interest of to the weaker section and the society, escapely the schedule caste and schedule tribune, ਵੀ ਲੋਕਾਂ ਨੂੰ ਚੰਗੀਆਂ ਫੈਸਿਲਿਟੀਆਂ ਦੇਣੀਆਂ ਉਹਨਾਂ ਦੀ ਐਜੂਕੇਸ਼ਨ ਦੇ ਅਕੋਰਡਿੰਗ, ਉਹਨਾਂ ਦੀ ਆਰਥਿਕਤਾ ਦੇ ਇੰਟਰਸਟ ਦੇ ਅਕੋਰਡਿੰਗ, ਤਾਂ ਜੋ ਕੀ ਆ ਵੀਕਰ ਸੈਕਸ਼ਨ ਨੂੰ ਵੀ ਉੱਚੇ ਚੁੱਕਿਆ ਜਾ ਸਕੇ ਤੇ ਸ਼ਡਿਊਲ ਕਾਸਟ ਅਨੁਸੂਚਿਤ ਜਾਤੀਆਂ ਤੇ ਅਨੁਸੂਚਿਤ ਕਬੀਲੇ ਉਹਨਾਂ ਨੂੰ ਵੀ ਇਹ ਚੀਜ਼ਾਂ ਮਿਲ ਸਕਣ। ਇਹ ਸੀਗਾ ਅੱਜ ਦਾ ਸੈਸ਼ਨ। ਆਈ ਹੋਪ ਤੁਹਾਨੂੰ ਪਸੰਦ ਆਇਆ ਹੋਊਗਾ। ਇਹਦੇ ਵਿੱਚ ਅਸੀਂ ਕਾफ़ੀ ਚੀਜ਼ਾਂ ਦੇ ਬਾਰੇ ਡਿਸਕਸ ਕੀਤੀ ਵੀ ਕਿਸ ਤਰੀਕੇ ਨਾਲ ਸੋਸ਼ਲਿਜ਼ਮ ਬਹੁਤ ਜ਼ਰੂਰੀ ਆ ਅਤੇ ਕਿਸ ਤਰੀਕੇ ਨਾਲ ਸਾਨੂੰ ਸੋਸ਼ਲਿਜ਼ਮ ਕਰਨੀ ਚਾਹੀਦੀ ਆ। ਤਾਂ ਇਹ ਸੈਸ਼ਨ ਆਈ ਹੋਪ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇਕਰ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰਨਾ ਨਾ ਭੁੱਲੋ, ਸ਼ੇਅਰ ਕਰੋ ਵੱਧ ਤੋਂ ਵੱਧ ਅਤੇ ਮੇਰੇ ਚੈਨਲ ਨਾਲ ਵੱਧ ਤੋਂ ਵੱਧ ਜੁੜੋ, ਤਾਂ ਜੋ ਕੀ ਆ ਵੀ ਮੈਂ ਤੁਹਾਡੇ ਲਈ ਹੋਰ ਵੀ ਵੀਡੀਓ ਬਣਾਵਾਂ ਅਤੇ ਤੁਸੀਂ ਇਹ ਤੋਂ ਹੋਰ ਵੀ ਜ਼ਿਆਦਾ ਨੌਲੇਜ ਲੈ ਸਕੋ। ਥੈਂਕਸ ਅ ਲੋਟ ਵਾਚਿੰਗ ਫॉर ਮਾਈ ਸੈਸ਼ਨ ਐਂਡ ਆਲਸੋ ਸਬਸਕ੍ਰਾਈਬ ਮਾਈ ਚੈਨਲਸ ਐਂਡ ਸ਼ੇਅਰ ਵਿਦ ਅਦਰਸ। ਥੈਂਕਸ ਅ ਲੋਟ।